जिलेदार थे। अच्छा जी। अच्छा उड़ा मुंडा पाकिस्तान दे विच जिलेदार ही था। अच्छा जी। डीसी जिलेदार कहने नहीं उना टाइम में के बाद चो हां उना बेलियां च के बाद चो पहले पहले अच्छा उना तो पहले ही 47 तो पहले ही वो पहुंच नहीं सका जालो चुनकोए मार रहे थे। ओ अच्छा जदे चुनकोए रोला पिया। अच्छा जी। ये पहले अंदर सुन रही थी। अच्छा जी। फिर खुरली पंचायत हुई। अच्छा जी। खुरली पंचायत उहदा प्रधान बनाया राणा आता। अच्छा जी। राणा आता प्रधान बनाया करो जी फैसला जी कहना ना अभी हमारा थोड़े पर कहना ना तुम कहना साढ़े पर। अच्छा जी। थानू जाना पे अभी छद के आवेंगे सानू जाना पे तुम छद के आयो। अच्छा जी। थोड़े इधर साढ़ी साढ़ी थोड़ी जी ठीक है आसमान खादिया चाह पीटिया आ गए। अच्छा जी। आज आया ना अद्धा घंटा नहीं होया। अच्छा। दिन हमारा हो गया पहली सटे राणा ही मारिया पहला सुबेन तहसील लड़ाया। अच्छा जी। मैं देख के कहना मैं बैठा लिया को जी कहना पुत हूँ मैं क्या कर सकता। अच्छा जी। हूँ तू कुछ कर। अच्छा जी। इन्हों दाग दे। अच्छा जी। दब नहीं होने देते कले से। अच्छा जी। किस तरह 18 आदमी थे। अच्छा जी। बस मैं लकड़ी इकट्ठी की। अच्छा जी। ऊपर रखे के पाया तेल पाया। अच्छा जी। रुपया मिला काला नहीं करना है जो उनके बाद दिन छिप लेना जी फैसला की तक आदम चिड़कोए वाले। अच्छा जी। चिड़कोए वाले कहने भी तुम करो सोचे रफड़ा बहुत है। अच्छा जी। बंदे मुसलमान होर बहुत कटे आओ चली गए। अच्छा जी। फिर उठो चले गए थोड़े पिंड के सारे साढ़े पिंड सारे मोड़ लग गए इतने गए गए। अच्छा जी। खड्डे पै गए। अच्छा जी। खड्डे पै के चिड़कोए जा रहे। अच्छा जी। फिर बाद नहीं पता क्या हो ठीक है जी। फिर चिड़कोए तो बहुत कतलो गारत हुई सी। हाँ बहुत हुई चिड़कोए चिड़कोए दोनों जगह बहुत कतलो गारत हुई सी। उस तो बाद फिर मीरपुर जट्टा अग लाई लगी सी जी। हाँ जी। सत श्री अकाल आदाब नमस्ते मैं थोड़ा वीर अजयपाल अज असी एक होर बजुर्गों के थोड़े सामने रूबरू कर रहे हैं जी। तो अज असी आए हैं जी पिंड भनू जिहड़ा कि पहला गढ़ शंकर तहसील जिला हुशियारपुर च पैंदा सी हुण पैंदा है जी बलाचौर तहसील तो जिला शहीद भगत सिंह नगर। साढ़े नाल बजुर्ग जिहड़े भी असी बजुर्गों को जाइदा आ असी पूरी कोशिश करी दी आ कि वह जिहड़ा पहला 47 तो पहला दा दौर सी सांझीवालता दा दौर सी वह बजुर्ग ने अपनी अखी देखिया आ सारा कुछ बजुर्गों ने देखिया होंदा तो साड़ी कोशिश यही रहिंदी कि वह सांझीवालता थोड़े सामने असी वो सच्चाई सी जो जो साड़ियां गलत फहमियां सी वह दूर कर सकीए। बाकी साढ़े नाल भनू तो साढ़े नाल बजुर्ग मौजूद है जी जो भी इन्हां को वह उस वेले की सांझीवालता आ थोड़े सामने पेश कर दें जी। बापू जी सत श्री अकाल जी। सत श्री अकाल। बापू जी सारे नूं पहला अपना नाम दस्सिओ जी। भगत राम जी। अच्छा जी। थोड़े बजुर्गों का संत राम। अच्छा जी। दादा जी का भी याद है जी। दादा जी का जोड़ी राम। अच्छा जी। तो बापू जी इस वेले उम्र किन्नी हो गई जी। हाँ जी मेरी हाँ जी बस 97-98 हैगी। अच्छा जी। तो जदों वंड हुई सी अपने। हाँ 97-98 हैगी। अच्छा जी। तो जदों वंड हुई सी उदों किन्नी सी अपनी उम्र। 18 साल दा जी। अच्छा तुसीं गब्भरू सी फिर। हाँ जी गभरू से उदो तुम। हाँ चंगा फिर ठीक है जी। तो बापू जी अपने पिंड बारे दसो जो पिंड आप बैठे हैं पिंड का नाम दसो पहला। इस पिंड का भनू। अच्छा जी। तो आले दुआले के पिंड भी माड़ा दस दौ। हाँ दुआले पिंड इतने इधर पास बगुआ। अच्छा जी। इधर जाइए टपरिया जी पाले पन साल का। अच्छा जी। साढ़े जब पाकिस्तान बनया। हाँ जी पंचायत हुई खुरदी। अच्छा जी। बड़े अमन नमान ठंडा ठंडा पाया सारे काम हो गल बात हो जी असी थोड़े बंबरा ने कहना तुम साढ़े पर ना करो। अच्छा जी। ये किन्हां दी पंचायत हुई सी। मुसलमानों की भी हिंदुओं की भी। अच्छा अच्छा सारे हाँ जब कोई किसी पता ही नहीं है। जी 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 असी थोड़े को होना जी भाई असी एक दूसरे को खराब नहीं करना। ठीक है जी। जे सानू हुक्म होगा अस चल जावांगे थानू को होना ठीक है। अच्छा चलो वो भी आपां थोड़े तो हौली हौली पुछदे हां हौली हौली पुछांगे। हां जी हौली हौली आपां पहले इत्थे दा माहौल किदां दा किदां रहिंदे ने लोक। पहला सानू इह दस्सो कि जिहड़ा भनू पिंड सी इत्थे पिंड दी आबादी किहड़ी सी किहड़ी किहड़ी बरादरी किहड़ी किहड़ी कौम बैठी साडे पिंड इत्थे। इत्थे ज्यादे जी जलाहे ते। अच्छा जी। मुसलमान। हां अच्छा जी। दूए दरजे विच रजपूत ते। अच्छा जी। रजपूत भी मुसलमान ही। हाँ अच्छा जी। ज्यादा आबादी जरा नहीं जी। अच्छा जी ठीक है जी। उड़े बाहर राजपूतों ने जी। अच्छा जी। मराठी भी थे। अच्छा तो राजपूत के घोड़े बार राजपूत से। हाँ घोड़े बार थे। अच्छा जी ठीक है जी।
ਇਹਨਾਂ ਦੇ ਜਾਲ ਜਾਲ ਨੇ ਗੋਟੀ 'ਚ। ਅੱਛਾ ਜੀ, ਠੀਕ ਹੈ ਜੀ। ਤਾਂ ਹੋਰ ਇੱਕ ਜਲਾਏ ਹੋ ਗਏ, ਰਾਜਪੂਤ ਹੋ ਗਏ, ਚਲੋ ਮਰਾਸੀ ਹੋ ਗਏ, ਤਾਂ ਹੋਰ ਆਪਣੀ ਇੱਥੇ ਆਪਣੇ ਬੰਦਿਆਂ ਦੀ ਕਿੰਨੀ ਸੀਗੀ? ਆਪਣੇ ਸਰ ਸਾਡੇ ਤਾਂ ਘਰ ਚਾਰ ਤੇ ਜਦ। ਅੱਛਾ ਅੱਛਾ ਜੀ, ਠੀਕ ਹੈ ਜੀ। ਦੋ ਮੇਰੇ ਦੇ। ਅੱਛਾ ਜੀ। ਮੇਰੇ ਚਾਚੇ ਦੇ। ਅੱਛਾ ਜੀ। ਬਾਈ ਦੇ ਚਾਚਾ ਦਾ ਇੱਕ। ਅੱਛਾ। ਬਾਈ ਤੋਂ ਤਾਂ ਪਹਿਲਾਂ ਇੱਕੋ ਹੀ ਤਾ। ਅੱਛਾ ਜੀ। ਦੋ ਹੀ ਤੇ। ਠੀਕ ਹੈ ਜੀ। ਬਸ ਜੀ ਇੰਨਾ। ਅੱਛਾ, ਜ਼ਿਆਦਾ ਬਰਾਦਰੀ ਮੁਸਲਮਾਨਾਂ ਦੀ ਤੁਹਾਡੇ ਪਿੰਡ? ਹਾਂ, ਮੁਸਲਮਾਨਾਂ ਦੀ। ਅੱਛਾ, ਕਿੰਨੇ ਕੁ ਘਰ ਸੀ ਉਹਨਾਂ ਦੇ ਇੱਥੇ? ਹਾਂਜੀ, ਕਿੰਨੇ ਕੁ ਘਰ ਸੀ ਤਕਰੀਬਨ? ਰਿਪੂਟਾਂ ਦੇ ਘਰ ਸੀ 20-25। ਅੱਛਾ ਜੀ, ਤਾਂ ਬਾਕੀ ਉਹਦੇ ਪਿੰਡ 'ਚ ਕਿੰਨੀ ਕੁ ਆਬਾਦੀ ਮੁਸਲਮਾਨਾਂ ਦੀ, ਕਿੰਨੀ ਕੁ ਆਬਾਦੀ ਸੀ? 100 ਤੋਂ ਵੱਧ ਸੀ। ਅੱਛਾ, ਤਕੜਾ ਪਿੰਡ ਸੀ ਤੁਹਾਡਾ। ਤਾਂ ਆਲੇ ਦੁਆਲੇ ਦੇ ਕਿਹੜੇ ਕਿਹੜੇ ਪਿੰਡ ਸੀ ਹੋਰ ਮੁਸਲਮਾਨ? ਆਲੇ ਦੁਆਲੇ ਤਾਂ ਆਹੀ ਸੀ, ਟੱਪਰੀਆਂ ਸਾਰੇ। ਅੱਛਾ ਜੀ, ਇਹ ਵੀ ਮੁਸਲਮਾਨ? ਇੱਧਰ ਪਾਸੇ ਬਗੂਆਲ। ਅੱਛਾ ਜੀ। ਖੁਰਦਾਂ ਪਿੱਛੇ ਦੀਆਂ। ਅੱਛਾ ਜੀ। ਤਾਂ ਉਹਦੇ ਮਗਰ ਸੀਗਾ ਖਰੋੜ। ਖਰੋੜ ਖਰੋੜ ਵੀ ਹੈਗੇ ਸੀ? ਅੱਛਾ ਜੀ, ਠੀਕ ਹੈ। ਔਰ ਮੁਸਲਮਾਨ ਤੇ? ਠੀਕ ਹੈ ਜੀ। ਜਾਂ ਰਿਪੂਟ ਹੀ ਉੱਥੇ? ਅੱਛਾ, ਉਹ ਨਹੀਂ ਕੋਈ ਵੀ ਹੈ। ਅੱਛਾ, ਉੱਥੇ ਰਿਪੂਟ ਹੀ ਜ਼ਿਆਦਾ ਹੈ? ਰਿਪੂਟ ਹੀ ਜ਼ਿਆਦਾ ਸੀ। ਠੀਕ ਹੈ ਜੀ। ਤਾਂ ਫਿਰ ਬਾਪੂ ਜੀ ਉਦੋਂ ਰਹਿਣੀ ਸਹਿਣੀ ਕਿੱਦਾਂ ਦੀ ਸੀ 47 ਤੋਂ ਪਹਿਲਾਂ? ਸੁੱਖ ਸੁਆਦ ਜਾਂ ਵੱਧ ਆ? ਅੱਛਾ ਜੀ, ਸੁੱਖ ਸੁਆਦ ਨਾ ਬੰਦਿਆਂ ਦਾ? ਜੀ ਜੀ, ਉਹ ਵੱਧ ਆ। ਅੱਛਾ ਜੀ। ਬੇਈਮਾਨ ਬਹੁਤ ਘੱਟ ਸੀ। ਠੀਕ, ਉਹ ਤਾਂ ਚਲੋ ਉਹ ਦਾਦੇ ਸਾਰੇ ਬਜ਼ੁਰਗ ਉਸ ਵੇਲੇ ਜੀ ਲੈ ਕੇ ਮੁਕਰਨ ਕੋਈ ਜਾਣਦਾ ਹੀ ਨਹੀਂ। ਠੀਕ ਹੈ ਜੀ। ਤਾਂ ਆਪਸੀ ਸਾਂਝ ਵੀ ਚੰਗੀ ਸੀ? ਹੈ, ਬਹੁਤ ਵਧੀਆ। ਠੀਕ ਹੈ ਜੀ। ਤਾਂ ਕੋਈ ਪਿੰਡ ਦੇ ਵਿੱਚ ਏਦਾਂ ਬਤਰਕਾ ਜਾਂ ਕੁਛ ਏਦਾਂ ਦੀ ਲੜਾਈ ਝਗੜਾ ਵਾਲਾ ਕੰਮ ਹੈ? ਨਾ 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 ਨਾ। ਠੀਕ ਹੈ ਜੀ। ਸਾਨੂੰ ਨਹੀਂ ਥਾਣਾ ਜਾਣਾ ਪੈਂਦਾ, ਸਾਡਾ ਕੰਮ ਉਹੀ ਕਰ ਦਿੰਦੇ, ਪਿੰਡ 'ਚ ਹੀ ਹੋ ਜਾਂਦਾ ਸੀ ਫੈਸਲਾ। ਠੀਕ ਹੈ ਜੀ। ਤਾਂ ਫਿਰ ਬਾਪੂ ਜੀ ਆਲੇ ਦੁਆਲੇ ਵੀ ਤੁਸੀਂ ਦੱਸਦੇ, ਚਲੋ ਖਰੋੜ ਹੋ ਗਿਆ, ਸਾਧੜਾ ਹੋ ਗਿਆ, ਟੱਪਰੀਆਂ, ਇਹ ਪਿੰਡ ਮੁਸਲਮਾਨਾਂ ਦੇ ਸੀ ਨਾ? ਠੀਕ ਹੈ ਜੀ। ਤਾਂ ਤੁਹਾਡੇ ਪਿੰਡ ਦੇ ਵਿੱਚ ਫਿਰ ਕਿਸੇ ਦੇ ਨਾਮ ਯਾਦ ਹੈ ਜਿਹੜੇ ਛੋਟੇ ਹੁੰਦੇ ਤੁਹਾਡੀ ਉਮਰ? ਉਦੋਂ ਦਾਦੇ 18 ਸਾਲ ਸੀ ਤੁਹਾਡੀ ਉਮਰ, ਤੁਸੀਂ ਤੁਹਾਡੀ ਦਾਦੇ ਆ, ਤਾਂ ਨਾਮ ਯਾਦ ਆ ਕਿਸੇ ਦੇ ਹੋਰ? ਮਾੜੇ ਦੱਸੋ, ਦੱਸੋ ਫਿਰ ਮਾੜੇ ਕਿਹੜੇ ਕਿਹੜੇ ਸੀ, ਕਿਹਨਾਂ ਕਿਹਨਾਂ ਚੋਂ? ਅਬਦੁਲਮਾਨ। ਅੱਛਾ ਜੀ। ਬਾਰਸ। ਅੱਛਾ ਜੀ। ਉਹਦਾ ਮੁੰਡਾ ਖਾਲਕ। ਅੱਛਾ ਜੀ। ਹੁਣ ਉਹਦਾ ਦੂਆ ਸੀਗਾ ਰਾਣਾ। ਅੱਛਾ ਜੀ। ਆਤਰ ਉਹਦਾ ਨਾਂ। ਅੱਛਾ ਜੀ। ਨਾਂ ਆਤਰ ਸੀਗਾ, ਰਾਣਾ ਕਰਕੇ ਸਾਡੇ ਸੀਗੇ। ਠੀਕ ਹੈ ਜੀ। ਉਹ ਬਹੁਤ ਮਸ਼ਹੂਰ ਆਦਮੀ ਸੀਗੇ। ਅੱਛਾ ਜੀ। ਇੱਕ ਜ਼ਿਲ੍ਹੇਦਾਰ ਤੇ। ਅੱਛਾ ਜੀ। ਅੱਛਾ, ਉਹਦਾ ਮੁੰਡਾ ਪਾਕਿਸਤਾਨ ਦੇ ਵਿੱਚ ਜ਼ਿਲ੍ਹੇਦਾਰ ਹੀ ਤਾਂ? ਅੱਛਾ ਜੀ। ਡੀਸੀ ਨੂੰ ਜ਼ਿਲ੍ਹੇਦਾਰ ਕਹਿੰਦੇ ਨਹੀਂ ਉਹਨਾਂ ਟਾਈਮਾਂ 'ਚ ਕਿ ਬਾਅਦ 'ਚੋਂ? ਹੈਂ, ਉਹਨਾਂ ਬੇਲਿਆਂ 'ਚ ਕਿ ਬਾਅਦ 'ਚੋਂ? ਪਹਿਲਾਂ ਅੱਛਾ, ਉਹਨਾਂ ਤੋਂ ਪਹਿਲਾਂ ਹੀ 47 ਤੋਂ ਪਹਿਲਾਂ ਹੀ? ਉਹ ਪਹੁੰਚ ਨਹੀਂ ਸਕਿਆ ਜਦੋਂ ਚਣਕੋਏ ਮਾਰ ਦਿੱਤੇ। ਉਹ ਅੱਛਾ, ਜਦੋਂ ਚਣਕੋਏ ਰੌਲਾ ਪਿਆ। ਹਾਂ। ਅੱਛਾ ਜੀ, ਠੀਕ ਹੈ ਜੀ। ਤਾਂ ਫਿਰ ਇਹ ਰਾਜਪੂਤਾਂ 'ਚੋਂ ਸੀ ਕਿ ਜਲਾਇਆਂ 'ਚੋਂ ਸੀ ਇਹ ਜਿਹੜੇ ਜਿਹਨਾਂ ਦੇ ਨਾਂ ਲਏ ਤੁਸੀਂ, ਇਹ ਰਾਜਪੂਤਾਂ 'ਚੋਂ ਸੀ? ਹਾਂ, ਇਹ ਰਾਜਪੂਤਾਂ ਦੇ। ਅੱਛਾ ਜੀ। ਤਾਂ ਤਕੜਾ ਬੰਦਾ ਕਿਹੜਾ ਸੀ ਜਿਹਦਾ ਕਹਿੰਦਾ ਨਾਂ ਚੱਲਦਾ ਸੀ ਆਪਣੇ ਪਿੰਡ ਦੇ ਵਿੱਚ? ਆਪਣੇ ਪਿੰਡ ਜ਼ਿਆਦਾ ਅਬਦੁਲਮਾਨ ਦੂਏ ਦਾ ਚੱਲਦਾ ਸੀਗਾ, ਰਾਣੇ ਹੱਤੇ ਦਾ। ਅੱਛਾ ਜੀ। ਫਿਰ ਉਹਨਾਂ ਦੀ ਕੀ ਖੇਤੀਬਾੜੀ ਸੀ? ਹਾਂ, ਜ਼ਿਆਦਾਤਰ ਖੇਤੀਬਾੜੀ ਕੰਮ? ਖੇਤੀਬਾੜੀ ਉੱਚੀ, ਹੋਰ ਕੁਝ ਨਹੀਂ। ਅੱਛਾ ਜੀ। ਖੇਤੀਬਾੜੀ 'ਚ ਬੇਰੀਆਂ ਦੀਆਂ ਬਹੁਤ। ਅੱਛਾ ਜੀ। ਬੇਰੀਆਂ ਦੇ ਬਾਗ ਸੀ ਇੱਥੇ? ਹਾਂ, ਬਾਗ ਬਹੁਤ ਬੇਰੀ। ਅੱਛਾ ਜੀ। ਅੰਬਾਂ ਦੇ, ਬੇਰੀਆਂ ਦੇ। ਅੱਛਾ ਜੀ, ਬਹੁਤ। ਠੀਕ ਹੈ ਜੀ। ਤਾਂ ਘੋੜੀ ਘੋੜੀ ਵੀ ਰੱਖੀ ਹੋਈ ਸੀ ਇਹਨਾਂ ਨੇ? ਹਾਂ। ਅੱਛਾ ਜੀ। ਚੰਗੇ ਆਦਮੀ ਮੈਂ ਘੋੜੇ ਸੀਗੇ, ਬਹੁਤ ਵਧੀਆ ਵਧੀਆ ਹੁੰਦੇ ਸੀਗੇ। ਅੱਛਾ। ਤਾਂ ਊਂਟ ਵਗੈਰਾ ਇੱਜ਼ਤ ਕਰਨ ਵੀ ਜਾਣਦੇ ਤੇ ਕਰਾਉਣ ਵੀ ਜਾਣਦੇ? ਠੀਕ ਹੈ ਜੀ, ਆਹ ਚਲੋ ਕਰਦੇ ਵੀ ਸੀਗੇ। ਅੱਛਾ ਜੀ, ਠੀਕ ਹੈ ਜੀ। ਤਾਂ ਫਿਰ ਬਾਪੂ ਜੀ ਜਿੱਦਾਂ ਤੁਸੀਂ ਦੱਸਦੇ ਆਲੇ ਦੁਆਲੇ ਹੋਰ ਤੁਹਾਡੇ ਪਿੰਡ ਤੋਂ ਇਲਾਵਾ ਖਰੋੜ ਜਾਂ ਹੋਰ ਜਿੱਦਾਂ ਸਾਧਰੇ ਕੋਈ ਹੋਰ ਤਕੜਾ ਬੰਦਾ ਹੈਗਾ ਸੀ ਜਿਹਦੇ ਜਿਹਨਾਂ ਦੇ ਤੁਹਾਡੇ ਪਿੰਡ ਦੇ ਬੰਦੇ ਤਕੜੇ ਸੀ? ਬਸ ਹਾਂ, ਜੇ ਕੋਈ ਅਦਾਲਤ ਵਿੱਚ ਪੁੱਛਦਾ ਸੀਗਾ ਵੀ ਕਿਆ ਹੋਇਆ ਜੀ, ਤਾਂ ਸਬੂਤ ਇਹੀ ਦਿੰਦੇ ਰਾਜਪੂਤ ਹੀ। ਅੱਛਾ, ਤੁਹਾਡੇ ਪਿੰਡ ਦੇ ਜੋ ਰਾਜਪੂਤ ਨੇ ਜਾ ਕਹਿਤਾ? ਠੀਕ ਹੈ ਜੀ, ਉਹ ਹੋਇਆ। ਠੀਕ ਹੈ ਜੀ। ਤਾਂ ਫਿਰ ਬਾਪੂ ਜੀ ਚਲੋ ਆਲੇ ਦੁਆਲੇ ਪਿੰਡਾਂ ਨਾਲ ਵੀ ਤੁਹਾਡੀ ਸੋਹਣੀ ਬਣੀ ਹੋਈ ਸੀ, ਪਿੰਡ ਦੇ ਵਿੱਚ ਵੀ ਸੋਹਣੀ ਬਣੀ ਹੋਈ ਸੀਗੀ, ਤਾਂ ਪਿੰਡ 'ਚ ਸਕੂਲ ਹੈਗਾ ਤੁਹਾਡੇ? ਹਾਂਜੀ, ਸਕੂਲ ਹੈਗਾ ਤੁਹਾਡੇ ਪਿੰਡ 'ਚ? ਹਾਂ, ਸਕੂਲ ਖਰੌੜ ਦਾ। ਅੱਛਾ, ਖਰੌੜ ਸੀ ਸਕੂਲ? ਹੈ, ਤਾਂ ਮਸੀਤਾਂ? ਹੈਂ, ਮਸੀਤ? ਮਸੀਤ ਸਾਡੇ ਪਿੰਡ 'ਚ ਵੀ ਬਹੁਤ ਵਧੀਆ। ਅੱਛਾ ਜੀ, ਇੱਕੋ ਹੀ ਮਸੀਤ ਸੀ? ਹੈਂ, ਇੱਕੋ ਹੀ ਮਸੀਤ? ਇੱਕੋ ਮਸੀਤ ਸੀ, ਬਹੁਤ ਵਧੀਆ। ਅੱਛਾ ਜੀ, ਖਰੌੜ ਵੀ ਹੈ ਮਸੀਤ? ਮਸੀਤ ਹੈਗੀ ਖਰੌੜ? ਅੱਛਾ ਜੀ, ਜਾਣੀ ਜਿਹੜੀ ਇੱਦਾਂ ਦੇ ਰਾਹੋਂ ਵੀ ਨਹੀਂ ਸੀ? ਅੱਛਾ, ਵਧੀਆ ਮਸੀਤ ਬਣਾਈ? ਵਧੀਆ ਮਸੀਤ ਬਣਾਈ। ਅੱਛਾ, ਫਿਰ ਈਦ ਨੂੰ ਜਦੋਂ ਈਦ ਹੁੰਦੀ ਸੀ ਨਾ ਜੀ, ਤਾਂ ਸੋਹਣਾ ਮੇਲਾ ਯਾਨੀ ਕਿ ਇਕੱਠ ਹੁੰਦਾ ਸੀ ਇਹਨਾਂ ਦਾ ਜਦੋਂ ਈਦ ਹੁੰਦੀ ਸੀ ਨਾ? ਹਾਂ, ਨਮਾਜ਼ ਟਕਾ ਨੂੰ ਰੋਜੇ ਕਲਾਣੇ। ਠੀਕ ਹੈ ਜੀ। ਤਕੀਆ ਵੀ ਸੀ ਪਿੰਡ 'ਚ ਆਪਣੇ? ਹੈ ਜੀ, ਤਕੀਆ ਵੀ ਸੀ ਪਿੰਡ ਆਪਣੇ? ਤਕੀਆ ਵੀ ਸੀਗਾ ਜੀ। ਅੱਛਾ ਜੀ।
ਚੱਕਿਆ ਬਕਾਇਦਾ ਮੁਸਲਮਾਨ ਬੈਠਾ ਨਾ ਤੂੰ ਆਪ ਆਈ ਜਾਣਾ ਅੱਛਾ ਜੀ ਦਾਣੇ ਦੇਣੇ ਅੱਛਾ ਜੀ ਠੀਕ ਹੈ ਹੁੱਕਾ ਪਿਆ ਹੁਣ ਤੰਬਾਕੂ ਆਪਣਾ ਪਾਵੇ ਪੀਵੇ ਅੱਛਾ ਜੀ ਯਾਨੀ ਕਿ ਸੋਹਣੀ ਗੱਪ ਸ਼ੱਪ ਸੋਹਣੀ ਲੱਗਦੀ ਸੀ ਹੈ ਆਹੋ ਲੈ ਜੀ ਅੱਛਾ ਜੀ ਆਰਾਮ ਦੀ ਜ਼ਿੰਦਗੀ ਬਹੁਤ ਸੀ ਠੀਕ ਹੈ ਜੀ ਠੀਕ ਹੈ ਜੀ ਇੱਕ ਦੂਜੇ ਦੇ ਨਾਲ ਇਤਫਾਕ ਬਹੁਤ ਸੀਗਾ ਯਾਨੀ ਕਿ ਜੇ ਭੁੱਖਾ ਵੀ ਸੀਗਾ ਤਾਂ ਖੁਸ਼ ਬਹੁਤ ਆ ਠੀਕ ਹੈ ਜੀ ਆਹੋ ਚਲੋ ਸਬਰ ਸੰਤੋਖ ਹੈਗਾ ਸੀ ਉਹਨਾਂ ਦਾ ਸਬਰ ਸੰਤੋਖ ਸੀਗਾ ਜੀ ਠੀਕ ਹੈ ਜੀ ਤਾਂ ਫਿਰ ਉੱਦਾਂ ਕੋਈ ਪੁਰਾਣੀ ਗੱਲਬਾਤ ਯਾਦ ਆ ਪਿੰਡ ਦੀ ਕੋਈ ਚੰਗੀ ਗੱਲਬਾਤ ਜਾਂ ਕੋਈ ਲੜਾਈ ਝਗੜਾ ਹੋ ਗਿਆ ਸੀ ਪਿੰਡ ਦੇ ਵਿੱਚ ਤਾਂ ਫੈਸਲਾ ਹੋਇਆ ਸੀ ਕੋਈ ਇੱਦਾਂ ਦੀ ਗੱਲਬਾਤ ਯਾਦ ਆ ਕੋਈ ਪਿੰਡ ਦੀ ਬਹੁਤ ਸੁਣਾਓ ਕੋਈ ਇੱਕ ਅੱਧੀ ਸਾਨੂੰ ਫਿਰ ਚੁੱਪੜੀਆਂ ਲੜ ਪਏ ਜਾਤਾ ਉਸ ਵਿੱਚ ਹੀ ਅੱਛਾ ਜੀ ਰਾਣਾ ਪੁੱਛਣ ਲੱਗਾ ਅੱਤਾ ਕਹਿੰਦਾ ਕਿਆ ਗੱਲ ਕਹਿੰਦਾ ਜੀ ਆਹ ਗੱਲ ਹੋ ਗਈ ਅੱਛਾ ਜੀ ਕਾਹਦਾ ਤਰੀਕ ਕਹਿੰਦਾ ਸਵੇਰ ਨੂੰ ਅੱਛਾ ਜੀ ਹਾਂ ਅੱਛਾ ਜੀ ਤੜਕੇ ਉੱਠਿਆ ਜੀ ਚਾਹ ਪਾਣੀ ਪੀਤਾ ਜੀ ਹੁੱਕਾ ਹੱਥ ਦੇ ਵਿੱਚ ਅੱਛਾ ਮਜ਼ਾਰੀ ਜਾ ਕੇ ਗੱਡੀ ਬੱਸ ਵਿੱਚ ਬੈਠ ਗਿਆ ਅੱਛਾ ਹੁੱਕਾ ਰੱਖ ਲਿਆ ਮੋਹਰੇ ਅੱਛਾ ਜੀ ਜਾ ਕੇ ਗੜ ਸ਼ੰਕਰ ਉੱਤਰਿਆ ਅੱਛਾ ਜੀ ਉਹ ਜਾਨੋ ਲਾਲ ਤੋਂ ਖੁੱਲ੍ਹੀ ਜਾ ਕੇ ਬੈਠ ਗਿਆ ਜੱਜ ਨੇ ਉੱਠ ਕੇ ਹੱਥ ਮਿਲਾਇਆ ਅੱਛਾ ਜੀ ਹੱਥ ਮਿਲਾ ਕੇ ਪੁੱਛਿਆ ਬੇਨਤੀ ਜੀ ਕਹਿੰਦਾ ਜੀ ਸਾਡੇ ਬਟਾਈਦਾਰ ਲੜੀ ਜਾਂਦੇ ਆ ਅੱਛਾ ਜੀ ਕਹਿੰਦਾ ਕਸੂਰ ਕਿਹਦਾ ਕਹਿੰਦਾ ਜਿਹੜਾ ਦਾਵਾ ਕਰਦਾ ਅੱਛਾ ਜੀ ਉਹ ਜੇ ਰਾਜੀਨਾਮਾ ਹੁੰਦਾ ਕਰ ਲੈ ਨਿਮਤ ਅਗਲਾ ਹੁਕਮ ਸੁਣਾਵਾ ਅੱਛਾ ਜੀ ਮੈਨੂੰ ਲੈ ਕੇ ਆ ਗਿਆ ਜੀ ਰਾਜੀਨਾਮਾ ਜੀ ਯਾਨੀ ਕਿ ਇੰਨੀ ਚੱਲਦੀ ਸੀ ਤੁਹਾਡੇ ਪਿੰਡ ਦੀ ਹੈ ਰਾਣੇ ਹੋਣਾ ਦੀ ਬਾਜਾ ਫੈਸਲਾ ਹੋ ਗਿਆ ਠੀਕ ਹੈ ਜੀ ਬਸ ਉਹਨੇ ਹੁੱਕਾ ਚੱਕਿਆ ਬਸ ਬੈਠਾ ਆ ਗਿਆ ਠੀਕ ਹੈ ਜੀ ਚਲੋ ਯਾਨੀ ਕਿ ਸੋਹਣੀ ਇਹਨਾਂ ਦੀ ਪੈਠ ਸੋਹਣੀ ਸੀ ਆਲੇ ਦੁਆਲੇ ਸਾਰੇ ਪਾਸੇ ਇੱਜ਼ਤ ਵਾਲੇ ਆਦਮੀ 'ਚ ਠੀਕ ਹੈ ਜੀ ਤਾਂ ਫਿਰ ਬਾਪੂ ਜੀ ਫਿਰ ਜੇ ਰੌਲਾ ਪੈ ਗਿਆ ਵੰਡ ਹੋ ਗਈ ਪਾਕਿਸਤਾਨ ਹਿੰਦੁਸਤਾਨ ਦੀ ਫਿਰ ਸਾਡੇ ਪਿੰਡ ਦੇ ਕਿੱਦਾਂ ਪਤਾ ਲੱਗਾ ਤੁਹਾਡੇ ਪਿੰਡ ਵਾਲਿਆਂ ਨੂੰ ਕਿ ਬਈ ਹੁਣ ਸਾਨੂੰ ਜਾਣਾ ਪੈਣਾ ਉੱਠ ਕੇ ਇੱਥੇ ਅਸੀਂ ਰਹਿ ਨਹੀਂ ਸਕਦੇ ਇਹ ਪਹਿਲਾਂ ਇੱਧਰ ਸੁਣ ਲਈ ਸੀਗੇ ਅੱਛਾ ਜੀ ਫਿਰ ਖੁਰਲੀ ਪੰਚਾਇਤ ਹੋਈ ਅੱਛਾ ਜੀ ਖੁਰਲੀ ਪੰਚਾਇਤ ਉਹਦਾ ਪ੍ਰਧਾਨ ਬਣਾਇਆ ਰਾਣਾ ਆਤਾ ਅੱਛਾ ਜੀ ਰਾਣਾ ਆਤਾ ਪ੍ਰਧਾਨ ਬਣਾਇਆ ਕਰੋ ਜੀ ਫੈਸਲਾ ਜੀ ਕਹਿੰਦਾ ਨਾ ਅਸੀਂ ਹਮਲਾ ਤੁਹਾਡੇ ਕੋਲ ਕਹਿੰਦਾ ਨਾ ਤੁਸੀਂ ਕਹਿੰਦਾ ਸਾਡੇ ਕੋਲ ਅੱਛਾ ਜੀ ਤੁਹਾਨੂੰ ਜਾਣਾ ਪਿਆ ਅਸੀਂ ਛੱਡ ਕੇ ਆਵਾਂਗੇ ਸਾਨੂੰ ਜਾਣਾ ਪਿਆ ਤੁਸੀਂ ਛੱਡ ਕੇ ਆਇਓ ਅੱਛਾ ਜੀ ਤੁਹਾਡੀ ਇੱਜ਼ਤ ਸਾਡੀ ਸਾਡੀ ਤੁਹਾਡੀ ਜੀ ਠੀਕ ਕਸਮਾਂ ਖਾਧੀਆਂ ਚਾਹਾਂ ਪੀਤੀਆਂ ਆਵੇ ਅੱਛਾ ਜੀ ਅੱਜ ਆਇਆ ਨੂੰ ਅੱਧਾ ਘੰਟਾ ਨਹੀਂ ਹੋਇਆ ਅੱਛਾ ਦਿਨ ਹਮਲਾ ਹੋ ਗਿਆ ਪਹਿਲੀ ਸੱਟੇ ਰਾਣਾ ਹੀ ਮਾਰਿਆ ਪਹਿਲਾਂ ਓਹੋ ਅੱਛਾ ਉਹ ਇੱਥੇ ਕਤਲ ਹੋ ਗਏ ਹੈ ਹਾਂ ਚੱਲ ਪਈ ਗੱਲ ਅੱਛਾ ਜੀ ਚੱਲ ਪਈ ਫਿਰ ਹੁਣ ਇਹਨਾਂ ਦੇ ਕੋਲ ਕਿਹਾ ਤਾਂ ਕੋਈ ਹਥਿਆਰ ਤਾਂ ਹੈ ਨਾ ਸੀ ਅੱਛਾ ਜੀ ਰਬੜ ਰੁਬੜ ਹੈ ਨਾ ਸੀ ਅੱਛਾ ਜੀ ਰਬੜ ਦੇਗੀ ਸੂੰਗਲੇ ਵਾਲੇ ਕੋਲ ਅੱਛਾ ਜੀ ਘੋੜੀ ਬਣਾਇਆ ਤਾ ਉਹ ਅੱਛਾ ਜੀ ਉਹਨੇ ਇੱਕ ਫੈਲ ਕੀਤਾ ਜੀ ਉਹਨੇ ਪਿੱਛੇ ਦੇ ਘੋੜੀ ਦੇ ਗਰਦਨ 'ਚ ਮਾਰਿਆ ਅੱਛਾ ਜੀ ਕਿਆ ਉਹਨੂੰ ਕਹਿੰਦੇ ਦੂਏ ਦੇ ਮੋਹਰੇ ਲਾ ਦਿੱਤਾ ਜਿਹੜਾ ਦੂਏ ਦੇ ਮੋਹਰੇ ਗਲੇਲ ਦੇ ਮੋਹਰੇ ਗਲੇਲ ਦਾ ਗਲੇਲਾ ਮਾਰਿਆ ਅੱਛਾ ਅੱਛਾ ਜੀ ਠੀਕ ਹੈ ਜੀ ਲੇਲਾ ਮਾਰਿਆ ਘੋੜੀ ਨੇ ਮੂੰਹ ਮੋੜਿਆ ਦੂਆ ਚਿਰਦਾ ਮਾਰਿਆ ਅੱਛਾ ਘੋੜੀ ਰੁਕ ਗਈ ਨਹੀਂ ਫਿਰ ਅੱਛਾ ਜਾਣ ਵਾਲੀ ਘੋੜੀ ਜੀ ਲੈ ਕੇ ਮੁੜ ਕੇ ਨੱਠ ਗਈ ਅੱਛਾ ਮਗਲੇ ਕੁੱਟੇ ਕਟਾਏ ਜਿਹੜਾ ਕੋਈ ਬਾਹਰ ਕਾਬੂ ਆਇਆ ਮਾਰ ਗਏ ਤੇ ਜਿਨ੍ਹਾਂ ਨੇ ਪੰਚਾਇਤ ਵੇਲੇ ਉੱਧਰ ਕੌਣ ਸੀ ਹਿੰਦੂ ਰਾਜਪੂਤ ਸੀ ਕਿ ਹਿੰਦੂ ਉੱਦਾਂ ਸੀਗੇ ਸਾਰੇ ਇਕੱਠੇ ਹੋਏ ਦੂਜੇ ਪਾਸੇ ਜਦੋਂ ਪੰਚਾਇਤ ਹੋਈ ਆ ਖਰੌੜ ਸਾਰੇ ਮੁਸਲਮਾਨ ਵੀ ਹਿੰਦੂ ਵੀ ਨਹੀਂ ਨਹੀਂ ਉਹੀ ਆ ਇੱਕ ਪਾਸੇ ਤਾਂ ਮੁਸਲਮਾਨ ਸੀਗੇ ਦੂਜੇ ਪਾਸੇ ਹਿੰਦੂ ਹੋ ਗਏ ਨਾ ਦੂਜੇ ਪਾਸੇ ਉਹ ਹਿੰਦੂ ਰਾਜਪੂਤ ਸੀਗੇ ਉਹ ਵੀ ਰਾਜਪੂਤ ਸੀ ਹਾਂ ਹਾਂ ਹਿੰਦੂ ਰਾਜਪੂਤ ਨਹੀਂ ਸੀ ਅੱਛਾ ਜੀ ਹਿੰਦੂ ਰਾਜਪੂਤ ਹੈਗੇ ਤੇ ਬੜਾ ਚੌੜੇ ਅੱਛਾ ਅੱਛਾ ਜੀ ਠੀਕ ਉੱਥੇ ਸੀਗੇ ਜੱਟ ਅੱਛਾ ਜੀ ਸਾਰੇ ਐਂ ਰਲੇ ਮਿਲੇ ਪਿੰਡਾਂ ਦੇ ਆਲੇ ਦੁਆਲੇ ਅੱਛਾ ਜੀ ਉਹਨਾਂ ਨਾਲ ਹੋਏ ਸੀ ਚਿੱਟਾ ਹੀ ਨਹੀਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਕਿਆ ਹੋਇਆ ਠੀਕ ਹੈ ਜੀ ਠੀਕ ਹੈ ਜੀ ਉੱਥੇ ਬੰਦੇ ਆਏ ਜੀ ਜਿਹੜੇ ਭਾਜੀ ਹਮਲਾ ਹੋ ਗਿਆ ਅੱਛਾ ਫਿਰ ਜਦੋਂ ਫਿਰ ਕਤਲ ਹੋ ਗਿਆ ਤੁਹਾਡਾ ਇੱਥੇ ਪਿੰਡ ਦੇ ਰਾਣਾ ਦਾ ਕਤਲ ਹੋ ਗਏ ਫਿਰ ਕਿੱਦਾਂ ਪਿੰਡ ਵਾਲਿਆਂ ਨੇ ਫਿਰ ਪਿੰਡ ਵਾਲੇ ਕਿੱਦਾਂ ਉੱਠ ਕੇ ਗਏ ਫਿਰ ਪਿੰਡ ਵਾਲੇ ਵੀ ਉਹ ਇਹਨੇ ਵੀ ਮਾਰੇ ਅੱਛਾ ਉਹ ਵੀ ਮਾਰਦੇ ਰਹੇ ਅੱਛਾ ਜੀ ਆਦਮੀ 17-18 ਮਾਰ ਗਏ ਤੇ ਅੱਛਾ ਜੀ ਹਾਂ ਫਿਰ ਸੁਬੇਨ ਤਹਿਸੀਲਦਾਰ ਆਇਆ ਅੱਛਾ ਜੀ ਮੈਨੂੰ ਦੇਖ ਕੇ ਕਹਿੰਦਾ ਮੈਨੂੰ ਬਿਠਾ ਲਿਆ ਕੋ ਜੀ ਕਹਿੰਦਾ ਪੁੱਤ ਹੁਣ ਮੈਂ ਕਿਆ ਕਰ ਸਕਦਾ ਅੱਛਾ ਜੀ ਹੁਣ ਤੂੰ ਕੁਛ ਕਰ ਅੱਛਾ ਜੀ ਇਹਨੂੰ ਦਾਗ ਦੇ ਅੱਛਾ ਜੀ ਦੱਬ ਨਹੀਂ ਹੋਣ ਦਿੱਤੇ ਇਕੱਲੇ ਦੇ ਅੱਛਾ ਜੀ ਕੀ 17-18 ਆਦਮੀ ਸੀਗੇ
अच्छा जी बस फिर लकड़ी इकट्ठी की अच्छा ऊपर रखे के पाया तेल पाया अच्छा जी रुपया मिलाती अच्छा जी फिर मैनू कहता मैं फूकी देनी है जी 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 मैं मैं जिम्मेवार है अच्छा जी एक कल बो फैल लेनी है जी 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 ठीक है जी अच्छा। मर्यादा मोड़ने की कहना क्या मर्यादा होंगी तुम तो फूक लो ठीक है जी उनमें तो लाग दुआए अच्छा जी दुआ कहना क्या आदम अच्छा मेरी बहुत मेहरबानी ठीक मैं नहीं गया पिंड अच्छा जी मैं ठीक है अच्छा जी तो फिर बापू जी फिर पिंड वाले कि फिर उठ के गए जो राणे जो इन्हें पता लग गया कि साढ़े पिंड का मोहतवार बंदा तो हम कतल कर नहीं करने जो बार दिन छिप लेना जी फैसला किया आगम चिड़कोए वाले अच्छा जी चिड़कोए वाले कहने भी तुम करो सोचे रफड़ा बहुत है अच्छा जी बंदे मुसलमान होर बहुत कटे आओ चलिए अच्छा जी फिर उठू चले गए थोड़े पिंड के सारे साढ़े पिंड सारे मोड़ लग गए इतने गए गए अच्छा जी खड्डे पै गए अच्छा जी खड्डे पै के चिड़कोए जा रहे अच्छा जी फिर बाद नहीं पता क्या हो ठीक है जी फिर चिड़कोए तो बहुत कतलो गारत हुई सी हाँ बहुत हुई चिड़कोए चिड़कोए दोनों जगह बहुत कतलो गारत हुई सी उस तो बाद फिर मीरपुर जट्टां अग लाई लगी सी जी हाँ जी हाँ ठीक है जी तो फिर जिदा इन्हों का कैंप लग गया सगा सारे जो अपने इतों मुसलमान उठ के गए थे इन्हों का कैंप राहों लग गया सी तो फिर पिंडों इतों कोई गया भी सी कैंप के मिलने इन्हों या उतों पिंड हिम्मत कितने जी अच्छा जी अंदर बैठे काम बड़े थे ठीक है सतारे ही नहीं आए थे लोग अच्छा जी मैं अपने पिंड अपने पिंड अच्छा पिंड निकल जो हिंदू भी थे अच्छा अच्छा जी वो भी बहुत दिन बाद आए थे अच्छा जी जंदे लगे कोई नहीं बढ़ रहा है अच्छा पिंड छड़ गए सारे हैं ठीक है जी तो कैंप चो नहीं फिर कोई पिंड देख आया अपना कि आप समान लै लीए या कुछ लै लीए जाके हाँ जिन्होंने ठोस समान थी आके लै गए थे अच्छा जी फिर उन्होंने नहीं किसी ने कुछ किया है ना अच्छा जी फिर तो बंदे नाल ठीक है जी जी ठीक है तो फिर बापू जी जिदा आले दुआले के पिंड भी नाले उठ के चल गए थे जेडे जिदा खरौड़ बुजुर्ग चिड़कोए तो खूह भर गया जनानियां भी बहुत कतलो गारत बहुत हुई सी चिड़कोए जी ठीक है जी तो फिर तुसी पिंडे रहे हुए हैं मैं नहीं गया अच्छा तुम पिंड दस दे कई जिन्हें पिंड हमला हो पिंड बजुर्ग सारे सारे छड़ के चल गए रिश्तेदारियां चल गए थे जी मैं लै जाते थे अच्छा जी आके जी लै जाते मैं रात फिर मुड़ के अपने पिंड आ जाना अच्छा जी ठीक है जी मैं नहीं रात बहर कट्टी अच्छा जी अच्छा ना सानू कहने कुछ कहा जी एक दया सिंह मजारे दा अच्छा जी एक बंदे खुरदान सी अच्छा जी उन्हें रात में भी उठ के आ जाना अच्छा जी भगत राम भगतू मैं हाँ कि ना ही कोई खतरा नहीं है अच्छा जी मत सुनेहा दे दी मैं इतने खड़ा नानस ने कहना अच्छा जी फिक्र ना करो ठीक है जी फिर तो कोई होर तो हिली फिर नहीं हुई हिली कोई ठीक है जल फिर उठ के ही चल गया फिर कोई रे ही नहीं फेंक होना फेंक होना ठीक है जी माल ना लोग लज लाए चक के लै गए किन्ने के ठीक है जी तो फिर बापू जी चलो जो मुसलमान इतों चल के उठ के चल गए तो पिंड बाद चो कोई देख आया फिर अपना पाकिस्तान तो कोई एक आया अच्छा जी कॉलेज राहे का मुंडा अच्छा जी उन्होंने सू कर सा घर आया खबर सारा पुछी अच्छा जी हट गया अच्छा जी एक मुंदी ले आया अच्छा जी फिर साढ़े पटवारी जी बहुत कहनी पाए पाकिस्तान जा गल करूंगा अच्छा जी और फिर बहुत बढ़िया पश्मीने चादर लिया अच्छा जी ਵਧੀਆ ਘੜੀ ਦਿੱਤੀ ਇੱਕ ਠੀਕ ਹੈ ਇੱਕ ਮੁੰਦੀ ਦਿੱਤੀ ਅੱਛਾ ਇਹ ਜਾ ਕੇ ਕਿਆ ਗੱਲਾਂ ਕਰੂੰਗਾ ਉੱਥੇ ਕਿੱਦਾਂ ਦੇ ਆਏ ਹਾਂਜੀ ਨਾਲੇ ਚਲੋ ਉਹਨਾਂ ਦਾ ਪਿੰਡ ਸੀ ਹੁਣ ਪਿੰਡ ਦੇਖਣਾ ਹਾਂਜੀ ਇੱਦਾਂ ਇੱਦਾਂ ਠੀਕ ਹੈ ਉਹ ਕਿੰਨੇ ਕੁ ਚਿਰ ਬਾਅਦ ਆਏ ਸੀ ਰੌਲਿਆਂ ਤੋਂ ਬਾਅਦ ਕਿੰਨੇ ਚਿਰ ਬਾਅਦ ਆਏ ਸੀ ਜਦ ਉੱਠ ਕੇ ਗਏ ਆ ਇਹ ਨਾ ਇਹ ਦੋ ਤਿੰਨ ਸਾਲ ਬਾਅਦ ਚਾਰ ਸਾਲ ਬਾਅਦ ਆਏ 90 95 ਦੀ ਗੱਲ ਹੋਣੀ ਜੀ 90 95 ਦੀ ਗੱਲ ਹਾਂ 95 95 ਅੱਛਾ ਤਾਂ ਬਾਪੂ ਜੀ ਫਿਰ ਤੁਹਾਡੇ ਜਿਹੜੇ ਹਾਣੀ ਆ ਇਸ ਵੇਲੇ ਜਿਹੜੇ ਹੁਣ ਤਾਂ ਸ਼ਾਇਦ ਉੱਧਰ ਨਾ ਹੋਣ ਪਰ ਫਿਰ ਵੀ
जिदा हम जो ना दस उस तो इलावा भी किसी का कोई मशहूर जिदा जलाया बरादरी च कोई मशहूर बंदा सी फोन आया था मैं अच्छा जी कहने मैं अब्दुल रहमान दी नूह है अच्छा जी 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 पापा जी पिता जी तुसी गल कर रहे उन्हां च कोई नहीं है अच्छा जी अच्छा सारे जाते लगे हाँ उन्हां च कोई नहीं है ठीक है जी यानी जद सुख सवाद जब बहुत ज्यादा हुंदा जी जी ओह बेले भले सके बापू जी बहुत भले बने हाँ जी एक दूजे का दुख दर्द भी समझदे सके जे कोई जिदा थोड़े पिंड दे हुण जिन्हां दी राणी दी गल करदे सी तां ओह हरेक दे नाल इको जिहा रखते इतफाक जिदा चाहे कोई गरीब गुरूब है जा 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 जा। हाँ जी गरीब जी रखा कर हाथ दे के रख दे ठीक है चाहे कोई भी है ठीक है जी तो राणे होना की मोहरे औलाद केड़ी किन्नी जेडे राणा सीगा तुहाडे पिंड दे मेन बंदे उन्हां दी औलाद मुंडे दो ताज अकबाल अच्छा जी वो फिर चल गए सीगे सुख सिंह लेके वो भी कतल हो गए सी कोई बापू जी हुण तुसीं दस दे कि तुहानूं फोन तां आया सीगा कि थोड़े हानि कोई है नहीं पर फिर भी जेडे पिंड दे थोड़े उठ के गए उन्होंने कोई सुनेहा जी जेडे उधर बैठे आ उधर बैठे मेरे ना बे अभी जाइए जी सर है ही चाचा है नहीं ताया है नहीं भरा है नहीं जी गए ना पछाण जी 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 नहीं तुसी तां जाना जेडे उधर बैठे उन्होंने कोई सुनेहा जेडे इत्थे उठ के गए थोड़े ਜਾਣ ਕਿਤੇ ਇੱਧਰ ਤਾਂ ਮਿਲ ਜਾਣ ਬਸ ਠੀਕ ਹੈ ਜੀ ਜਿੱਧਰ ਕਿਤੇ ਕਿਤੇ ਜਗ੍ਹਾ ਪਰ ਆਉਣ ਜੀ ਤਾਂ ਮਿਲ ਜਾਣ ਹਾਂਜੀ ਵੇਲੇ ਉੱਦਾਂ ਤੁਸੀਂ ਦੱਸ ਦੇ ਕਿ ਚਲੋ ਭਲੇ ਸੀ ਪਰ ਫਿਰ ਵੀ ਕਿੰਨਾ ਕੁ ਫਰਕ ਆ ਹੁਣ ਦੇ ਵੇਲਿਆਂ ਤੇ ਉਹਨਾਂ ਵੇਲਿਆਂ ਦੇ ਵਿੱਚ ਜੀ ਜਾਣ ਹੁਣ ਬਹੁਤ ਫਰਕ ਆ ਅੱਛਾ ਜੀ ਜਦ ਹੋਰ ਸਗੋਂ ਵੱਧ ਕੇ ਦਾਣੇ ਵਧੇ ਜੀ ਇੱਟਾਂ ਲੱਗ ਗਈਆਂ ਮਕਾਨ ਬਹੁਤ ਵਧੀਆ ਵਧੇ ਜੀ ਹਮਦਰਦੀ ਘੱਟ ਗਈ ਜੀ ਜਦ ਹਮਦਰਦੀ ਵੱਧਦੀ ਜੀ ਤਾਂ ਆਪਣੇ ਪਿੰਡ ਸਾਰੇ ਉਦੋਂ ਕੱਚੇ ਘਰ ਹੁੰਦੇ ਸੀ ਕਿ ਪੱਕਾ ਵੀ ਸੀ ਕਿਸੇ ਦਾ ਹੈ ਆਪਣੇ ਉਹਨਾਂ ਵੇਲਿਆਂ 'ਚ ਸਾਰੇ ਕੱਚੇ ਘਰ ਸੀਗੇ ਪੱਕਾ ਵੀ ਸੀ ਕਿਸੇ ਰਾਣੇ ਅੱਤੇ ਦਾ ਪੱਕਾ ਤਾਂ ਅੱਛਾ ਜੀ ਹੋਰ ਬਾਥਰੂਮ ਵਾਲਾ ਪੱਕਾ ਦਾ ਘਰ ਕੱਚਾ ਦਾ ਅੱਛਾ ਜੀ ਤਾਂ ਪਿੰਡ 'ਚ ਖੂਹ ਵਗੈਰਾ ਹੈਗੇ ਸੀ ਖੇਤੀਬਾੜੀ ਖੂਹਾਂ ਨਾ ਹੁੰਦੀ ਸੀ ਜੈਲਦਾਰਾਂ ਦਾ ਘਰ ਪੱਕਾ ਤਾਂ ਅੱਛਾ ਜੀ ਜੈਲਦਾਰ ਦਾ ਕੀ ਨਾਂ ਸੀ ਜੈਲਦਾਰ ਦਾ ਨਾਂ ਤਾਂ ਉਹਦੇ ਬੜੇ ਭਰਾ ਦਾ ਨਾਂ ਸੀਗਾ ਉਹ ਵੀ ਨਿਕਲ ਗਿਆ ਨਾਂ ਚਲੋ ਕੋਈ ਗੱਲ ਨਹੀਂ ਤਾਂ ਪਿੰਡ ਦਾ ਚੌਂਕੀਦਾਰ ਦਾ ਨਾਂ ਯਾਦ ਚੌਂਕੀ ਦਾ ਨਾਂ ਸੀਗਾ ਲੀਕੜ ਅੱਛਾ ਜੀ ਠੀਕ ਹੈ ਜੀ चलो ठीक है जी बहुत बहुत मेहरबानी बापू जी थोड़ी कि तुसीं सानूं हुण पिछोकड़ बारे जो भी थोड़े को सीगा उहनां वेलियां दी जो भी थोड़े को जासी तुसीं सानूं बखूबी दसी है जी जाने जल ना सच्चाई है जिहड़ी ना जी रुपई उत्ते ने कान रह गए हाँ जी हुण अग्गे अग्गे घटी जाणी है बापू जी जद तक तुसीं बैठे आ तुहाडे वर्गे बजुर्ग बैठे आ तुहाडियां जाने कि जिहड़ी सीख आ अग्गे तक जिहड़ा तो कोई ਸਾਂਭ ਲਊਗਾ ਉਹ ਤਾਂ ਠੀਕ ਰਹੂਗਾ ਜਿਹੜੇ ਨਹੀਂ ਲਊਗੇ ਬਜ਼ੁਰਗਾਂ ਦੀ ਸੀਖ ਉਹ ਫਿਰ ਅੱਗੇ ਅੱਗੇ ਬੇਈਮਾਨੀ ਵਧੀ ਜਾਣੀ ਹੈ ਜੀ ਫਿਰ ਹੁਣ ਬਾਪੂ ਜਦੋਂ ਖੂਹ ਹੁੰਦੇ ਸੀ ਖੂਹ ਹੈਗੇ ਸੀ ਸਾਡੇ ਪਿੰਡ 'ਚ ਖੂਹ ਹੈਗੇ ਸਾਡੇ ਪਿੰਡ 'ਚ ਠੀਕਾ ਅੱਛਾ ਇੱਕੋ ਖੇਤੀ ਕਦ ਨਾ ਕਰਦੇ ਸੀ ਕਈ ਜਿਹਾ ਖੇਤੀ ਕਦ ਨਾ ਕਰਦੇ ਸੀ ਕਹਿੰਦੇ ਖੂਹਾਂ ਨਾਲ ਹੀ ਖੇਤੀ ਕਦ ਨਾ ਹੁੰਦੀ ਸੀ ਸੁੱਕੀ ਅੱਛਾ ਬਰਾਨੀ ਸੀ ਜ਼ਮੀਨ ਬਰਾਨੀ ਜ਼ਮੀਨ ਸੀ ਬਾਰਿਸ਼ ਦੇ ਆਸਰੇ ਸੀ ਠੀਕ ਹੈ ਜੀ ਤਾਂ ਖੂਹ ਕਿੰਨੇ ਸੀ ਪਿੰਡ 'ਚ ਫਿਰ ਪਿੰਡ ਦੇ ਵਿੱਚ ਖੂਹ ਠਗੇ ਇੱਕ ਦੋ ਤਿੰਨ ਚਾਰ ਪੀਣੇ ਵਾਲੇ ਪਾਣੀ ਦੇ ਸੀ ਅੱਛਾ ਜੀ ਵੱਖਰੀਆਂ ਵੱਖਰੀਆਂ ਜਾਤਾਂ ਦੇ ਵੱਖਰੇ ਵੱਖਰੇ ਖੂਹ ਠੀਕ ਹੈ ਜੀ ਇੱਦਾਂ ਸੀਗੇ ਨਾ ਤਾਂ ਕਰਕੇ ਠੀਕ ਹੈ ਜੀ ਤੇ ਪਿੰਡ 'ਚ ਹੀ ਸੀਗੇ ਖੂਹ ਦਾ ਹਾਂ ਪਿੰਡ 'ਚ ਹੀ ਅੱਛਾ ਜੀ ਉੱਦਾਂ ਕਿਹੜੇ ਯਾਨੀ ਕਿ ਨਾਂ ਪਤਾ ਖੂਹਾਂ ਦਾ ਕਿਹੜਾ ਕਿਹੜਾ ਨਾਂ ਵੱਜਦਾ ਜੀ ਖੂਹਾਂ ਦਾ ਅੱਛਾ ਜੀ ਠੀਕ ਹੈ ਜੀ ਆਹ ਅੱਗੇ ਖੂਹਾਂ ਦੇ ਨਾਂ ਵੀ ਹੁੰਦੇ ਸੀ ਨਾ ਕਿ ਫਲਾਨੇ ਦਾ ਖੂਹ ਆ ਜਿਹੜਾ ਪਿੰਡ ਦੇ ਗੱਬੇ ਖੂਹ ਆ ਇੱਥੋਂ ਪਾਣੀ ਕੌਣ ਭਰਦਾ ਹੁੰਦਾ ਸੀ ਹੈ ਪਿੰਡ ਦੇ ਗੱਬੇ ਖੂਹ ਆ ਉਹਦਾ ਪਾਣੀ ਕੌਣ ਭਰਦਾ ਫਾਜ਼ਿਲਕਾ ਫਾਜ਼ਿਲ ਸਾਡੇ ਵਾਲੇ
ਸਾਡੀ ਤਰਫ ਵਾਲੇ ਸਾਡੀ ਤਰਫ ਵਾਲੇ ਪਿੰਡ ਭਨੂ ਤੋਂ ਸਾਡੇ ਨਾਲ ਭਗਤ ਰਾਮ ਹੋਣੀ ਜੀ ਕਿ ਜਿਨ੍ਹਾਂ ਨੂੰ ਵੀ ਹੁਣ ਜੋ ਵੀ ਉਸ ਵੇਲੇ ਸਾਂਝੀ ਵਾਰਤਾ ਸੀ ਤੁਹਾਡੇ ਸਾਹਮਣੇ ਪੇਸ਼ ਕਰਤੀ ਹੈ ਜੀ ਬਾਕੀ ਸਾਡੀ ਕੋਸ਼ਿਸ਼ ਇਹੀ ਰਹਿੰਦੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਬਜ਼ੁਰਗਾਂ ਨੂੰ ਮਿਲ ਕੇ ਉਹ ਸਾਂਝੀ ਵਾਰਤਾ ਜੋ ਵੀ 47 ਤੋਂ ਪਹਿਲਾਂ ਦਾ ਸਾਡਾ ਸਿੱਗਾ ਸਾਂਝਾ ਉਹ ਸਾਡੇ ਸਾਹਮਣੇ ਰੂਬਰੂ ਕਰੇ ਬਾਕੀ ਹੁਣ ਇਜਾਜ਼ਤ ਦਿਓ ਜੀ ਅਗਲੀ ਇੰਟਰਵਿਊ ਹੋਰ ਬਜ਼ੁਰਗ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਜੀ ਤੁਹਾਡਾ ਆਪਣਾ ਜਪਾਲ ਸਤਿ ਸ਼੍ਰੀ ਅਕਾਲ ਅਦਾਬ ਨਮਸਤੇ ਆਇਆ ਜੀ ਪਿੰਡ ਭਨੂਰ ਦੀ ਮਸੀਤ ਜੀ ਬਜ਼ੁਰਗਾਂ ਦੇ ਦੱਸਣ ਦੇ ਅਨੁਸਾਰ ਕਹਿੰਦੇ ਸੀ ਇਹ ਰਾਹੋਂ ਦੀ ਮਸੀਤ ਨਾਲੋਂ ਵੀ ਵਧੀਆ ਮਸੀਤ ਸੀ ਉਹਨਾਂ ਵੇਲਿਆਂ ਦੇ ਵਿੱਚ ਜੀ ਪਿੰਡ ਭਨੂਰ ਦੀ ਮਸੀਤ ਇਹ ਚੜ੍ਹਦਾ ਪਾਸਾ ਹੈ ਨਾ ਜੀ ਇਹ ਚੜ੍ਹਦੇ ਪਾਸੇ ਆ ਜੀ ਇਹ ਚਲੋ ਇਸ ਵੇਲੇ ਹੁਣ ਸਾਂਭ ਸੰਭਾਲ ਨਹੀਂ ਹੈਗੀ ਜਿੱਦਾਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀਗਾ ਅਤੇ ਬਾਕੀ ਇੱਥੇ ਆ ਕੁਛ ਲਿਖਿਆ ਹੈ ਜੀ ਹਲੇ ਵੀ ਹਾਂਜੀ ਮੈਂ ਨਾ ਗਿਆਨ ਸਿੰਘ ਕਾਨੂੰਗੋ ਰਿਟਾਇਰ ਅਤੇ ਮੈਂ ਨਾ ਭਗਤ ਰਾਮ ਇਹਨਾਂ ਭਨੂ ਜੀ ਦਾ ਬੇਟਾ ਇਹ ਜੋ ਮਸਜਿਦ ਹੈ ਸਾਡੀ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਬੜੀ ਆਲੀਸ਼ਾਨ ਇਹਨਾਂ ਦਿੱਖ ਸੀਗੀ ਅਤੇ ਇੱਥੇ ਜਿਹੜੇ ਬਾਥਰੂਮ ਬਣੇ ਸੀ ਪਲੰਬਰ ਦਾ ਕੰਮ ਹੋਇਆ ਸੀ ਟੂਟੀਆਂ ਲੱਗੀਆਂ ਹੋਈਆਂ ਸੀ ਅਸੀਂ ਛੋਟੇ ਹੁੰਦੇ ਖੇਡਦੇ ਹੁੰਦੇ ਸੀ ਹੁਣ ਵੀ ਜਿਹੜੀ ਲੋਕਾਂ ਦੀ ਭਾਵਨਾ ਧਾਰਮਿਕ ਭਾਵਨਾ ਹੈ ਇਸ ਮਸਜਿਦ ਦੇ ਪਿਛਲੇ ਪਾਸੇ ਇੱਕ ਜਗ੍ਹਾ ਹੈ ਉਸ ਇਹਨਾਂ ਸਾਡੇ ਪਿੰਡ ਦੇ ਪ੍ਰੇਮੀਆਂ ਨੇ ਮਿਲ ਕੇ ਉਹਦੀ ਮਾਨਤਾ ਵੀ ਕਰਦੇ ਹੈ ਅਤੇ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਇੱਥੇ ਜੱਗ ਵੀ ਕਰਦੇ ਚਿਰਾਗ ਵੀ ਕਰਦੇ ਹੈ ਅਤੇ ਲੋਕਾਂ ਦੇ ਵਿੱਚ ਬੜਾ ਇਸ ਗੱਲ ਦਾ ਕੋਈ ਫਰਕ ਨਹੀਂ ਹੈਗਾ ਪਰ ਜੋ ਕੁਛ ਲੋਕਾਂ ਨੂੰ ਘਾਟਾ ਪਿਆ ਜੋ ਸਾਨੂੰ ਬਜ਼ੁਰਗ ਦੱਸਦੇ ਹੈ ਅਤੇ ਉਹਨਾਂ ਲੋਕਾਂ ਦਾ ਸਾਡੇ ਨਾਲ ਬਹੁਤ ਇਤਫਾਕ ਸੀਗਾ ਬਹੁਤ ਸਾਡਾ ਪ੍ਰੇਮ ਸੀਗਾ ਇਹ ਤਾਂ ਕੋਈ ਮਾੜਾ ਇਹਨਾਂ ਭਗਤਾਂ ਦਾ ਜਿਹਦੇ ਨਾਲ ਇੱਦਾਂ ਦੀ ਵੰਡ ਹੁੰਦੀ ਹੈ ਇਹਨਾਂ ਕੋਈ ਵੀ ਦੇਸ਼ ਆਪਣੀ ਵੰਡ ਨਹੀਂ ਚਾਹੁੰਦਾ ਲੋਕ ਭਾਈਚਾਰਾ ਇਹ ਸਾਂਝ ਰੱਖਣੀ ਚਾਹੁੰਦੇ ਅਸੀਂ ਨਾ ਮਸਜਿਦ ਦੇ ਪਿਛਲੇ ਪਾਸੇ ਖੂਹ ਦੇਖਦੇ ਹਾਂ ਇਹਦੀ ਮੌਣ ਇਹ ਲਗਭਗ 90-90 ਦੇ ਬਾਅਦ ਇਹ ਤਿਆਰ ਕੀਤੀ ਹੈ ਇਹ ਖੂਹ ਇਹ ਪਹਿਲਾਂ ਹੀ ਹੈ ਅਤੇ ਜੋ ਇਹ ਧਾਰਮਿਕ ਜਗ੍ਹਾ ਹੈ ਇਹਦੀ ਪਹਿਲੀ ਜਗ੍ਹਾ ਹੈ ਅਤੇ ਜੋ ਇਹਦੇ ਉੱਪਰ ਕਮਰਾ ਬਣਾਇਆ ਉਹ ਦਿਨਾਂ ਬਾਅਦ ਦੇ ਵਿੱਚ ਅਸੀਂ ਬਣਾਇਆ ਅਤੇ ਸਾਰੇ ਪਿੰਡ ਦੀ ਇਹਦੀ ਮਾਨਤਾ ਕਰਦੇ ਆ ਅਤੇ ਲੋਕ ਆਪਣੀਆਂ ਆਸਾਂ ਮੌਤਾਂ ਪੂਰੀਆਂ ਕਰਦੇ ਆ ਠੀਕ ਹੈ ਜੀ ਇਹ ਜਗ੍ਹਾ ਪਹਿਲੀ ਹੈ ਜੀ ਹਾਂ ਜਗ੍ਹਾ ਪਹਿਲੀ ਅੱਛਾ ਮਸਜਿਦ ਦੇ ਪਿਛਲੇ ਪਾਸੇ ਮਸਜਿਦ ਦੇ ਪਿਛਲੇ ਪਾਸੇ ਠੀਕ ਹੈ ਜੀ ਪਿੰਡ ਦੇ ਚੜ੍ਹਦੇ ਪਾਸੇ ਖੜ੍ਹੇ ਹਾਂ ਇੱਥੇ ਇਹ ਸਾਡੇ ਪਿੰਡ ਦਾ ਟੋਭਾ ਅਤੇ ਟੋਭੇ ਦੇ ਨਾਲ ਤਾਂ ਹੀ ਸੜਕ ਪਿੰਡ ਬੱਗੂ ਵੱਲ ਨੂੰ ਅਤੇ ਮੌਜੂ ਵਾਲਾ ਨਜ਼ਾਰੇ ਨਹੀਂ ਜਾਂਦੀ ਹੈ ਇਸ ਤੋਂ ਅੱਗੇ ਇੱਧਰਲੇ ਪਾਸੇ ਮੇਰੇ ਉਹ ਜਿੱਥੋਂ ਅਸੀਂ ਮਸਜਿਦ ਤੋਂ ਆਏ ਉਹ ਹੈ ਉਸ ਮਸਜਿਦ ਤੋਂ ਲੈ ਕੇ ਇੱਥੇ ਤੱਕ ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਘੱਟੋ ਘੱਟ 5-7 ਪਿੱਪਲ ਤਾਂ ਮੈਂ ਆਪਣੀ ਅੱਖਾਂ ਦੇ ਨਾਲ ਦੇਖੇ ਆ ਜਿਹੜੇ ਪਿੱਪਲ ਦੇ ਇਹਨਾਂ ਕੋਲ ਹੁਣ ਇਸ ਵੇਲੇ ਅਸੀਂ ਖੜ੍ਹੇ ਹਾਂ ਇਹ ਉਹਨਾਂ ਪਿੱਪਲਾਂ ਵਿੱਚੋਂ ਸਭ ਤੋਂ ਛੋਟਾ ਪਿੱਪਲ ਹੁੰਦਾ ਸੀ ਜਿਹੜਾ ਆਹ ਜਿਹੜਾ ਹੈ ਖੂਹ ਇਹਦੇ ਇਹਨਾਂ ਥੱਲੇ ਦੇ ਪਾਸੇ ਇੱਧਰਲੇ ਪਾਸੇ ਆ ਮਿਸਤਰੀਆਂ ਦੇ ਘਰ ਆਹ ਪੁਰਾਣਾ ਖੂਹ ਹੈ ਜੀ ਪਹਿਲਾਂ ਹਾਂ ਪਹਿਲਾਂ ਅੱਛਾ ਜੀ ਇਹ ਪਿੱਪਲ ਉਹਨਾਂ ਪਿੱਪਲਾਂ ਦੇ ਸਭ ਤੋਂ ਛੋਟਾ ਸੀਗਾ ਅੱਛਾ ਜੀ ਆਹ ਸਾਡੇ ਪਿੰਡ ਦਾ ਟੋਭਾ ਜੀ ਅੱਛਾ ਇਹ ਪਹਿਲਾਂ ਹੀ ਹੈ ਜੀ ਇਹ ਪਹਿਲਾਂ ਹੀ ਟੋਭਾ ਜੀ ਇਹਦੇ ਵਿੱਚ ਹੁਣ ਤਾਂ ਪਾਣੀ ਬੇਸ਼ੱਕ ਗੰਦਾ ਪੈਂਦਾ ਹੈ ਅੱਛਾ ਜੀ ਇਹ ਪਿੰਡ ਦੇ ਚੜ੍ਹਦੇ ਪਾਸੇ ਇਸ ਕਰਕੇ ਸੀਗਾ ਵੀ ਇਹਦੇ ਵਿੱਚ ਕਿਸੇ ਪਾਸੇ ਦਾ ਵੀ ਗੰਦਾ ਪਾਣੀ ਐਂਟਰੀ ਨਾ ਕਰੇ ਅੱਛਾ ਜੀ ਅਤੇ ਪਿੰਡ ਦੇ ਖੇਤਾਂ ਦਾ ਪਾਣੀ ਆ ਕੇ ਪਾਣੀ ਜਿੱਦਾਂ ਸਾਡੇ ਬਜ਼ੁਰਗ ਦੱਸਦੇ ਪੀਣ ਨੂੰ ਪਾਣੀ ਵਰਤਦੇ ਹੁੰਦੇ ਸੀ ਠੀਕ ਹੈ ਇੰਨਾ ਸ਼ੁੱਧ ਪਾਣੀ ਹੁੰਦਾ ਸੀ ਠੀਕ ਹੈ ਜੀ ਕਿਸੇ ਪਾਸੇ ਦਾ ਇਹਨਾਂ ਗੰਦਾ ਪਾਣੀ ਨਾ ਸਪੈਂਡ ਠੀਕ ਹੈ ਇੱਕ ਖੂਹ ਪਿੰਡ ਦੇ ਵਿਚਕਾਰ ਹੈ ਜਿਹਨੂੰ ਉੱਥੋਂ ਸਾਰੇ ਪਾਣੀ ਭਰਦੇ ਸੀ ਠੀਕ ਹੈ ਜਿੱਦਾਂ ਦੱਸਣ ਦੇ ਮੁਤਾਬਿਕ ਚਲੋ।